ਇਸ ਵੇਲੇ ਮੈਂ ਖੜ੍ਹਾ ਵਾਂ ਬਿਲਕੁਲੋਂ ਕੇਂਦਰੀ ਸੁਧਾਰ ਘਰ, ਜਿਹਨੂੰ ਕਿ ਅੰਮ੍ਰਿਤਸਰ ਦੀ ਜੇਲ੍ਹ ਕਹਿੰਦੇ ਆ। ਉਸ ਵੇਲੇ ਮੈਂ ਖੜ੍ਹਾ ਹਾਂ ਉੱਥੇ ਬਿਲਕੁਲ ਜੇਲ੍ਹ ਦੇ ਸਾਹਮਣੇ। ਜੋ ਮੇਰੇ ਨਾਲ ਸ਼ਖਸ ਖੜ੍ਹੇ ਨੇ ਉਹ 15 ਤਰੀਕ ਨੂੰ ਜਿਨ੍ਹਾਂ ਬੱਚਿਆਂ ਨੇ ਇੱਥੇ ਦਰਬਾਰ ਸਾਹਿਬ ਦੇ ਨੇੜੇ ਭੰਨਤੋੜ ਹੋਈ ਸੀ ਬੁੱਤਾਂ ਦੀ, ਉਹਨਾਂ ਦੇ ਉੱਤੇ ਪੁਲਿਸ ਨੇ ਇੱਕ ਦਫ਼ਾ 307 ਲਾ ਕੇ, ਜਿਹਨੂੰ ਰਾਦਾ ਕਤਲ ਕਹਿੰਦੇ, ਉਹ ਲਾ ਕੇ ਬੱਚੇ ਅੰਦਰ ਕਰ ਦਿੱਤੇ ਸੀ। ਹੁਣ ਉਹਨਾਂ ਦੇ ਮਾਪੇ ਅੱਜ ਅੰਦਰ ਜੇਲ੍ਹ 'ਚ ਮਿਲਣ ਗਏ ਆ, ਉਹਨਾਂ ਨੂੰ ਮਿਲ ਕੇ ਆਏ ਆ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਬੱਚਿਆਂ ਨਾਲ ਕਿਹੋ ਜਿਹਾ ਸਲੂਕ ਹੋਇਆ ਹੈ ਜਾਂ ਕੀ ਰਵੱਈਆ ਉੱਥੇ ਉਹਨਾਂ ਨਾਲ ਹੋਇਆ ਆ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਖਾਲਸਾ ਵਾਹਿਗੁਰੂ, ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਸਿੰਘ ਜੀ ਦੱਸੋ ਸਾਰਾ ਕਿ ਬੱਚਾ ਤੁਸੀਂ ਮਿਲ ਕੇ ਆਏ ਅੱਜ? ਹਾਂਜੀ, ਅੱਜ ਅਸੀਂ ਮਿਲ ਕੇ ਆਏ ਹਾਂ। ਕੀ ਕਿਹੜੇ ਬੱਚੇ ਨੂੰ ਮਿਲ ਕੇ ਆਏ ਤੁਸੀਂ? ਗੁਰਸੇਵਕ ਸਿੰਘ ਆ, ਜੋ ਬਟਾਲੇ ਤੋਂ ਪਿੰਡ ਧੀਰ ਦਾ ਰਹਿਣ ਵਾਲਾ, ਧੀਰ ਦਾ ਰਹਿਣ ਵਾਲਾ ਜੀ, ਸਾਡਾ ਭਤੀਜਾ ਆ ਜੀ। ਇਸ ਤਰ੍ਹਾਂ ਵੀ 15 ਤਰੀਕ ਵਾਲੇ ਦਿਨ, ਜਿਹੜਾ ਮਾਘੀ ਵਾਲੇ ਦਿਨ, ਬੱਚਿਆਂ ਨੇ ਇਹ ਸਟੈਂਡ ਲਿਆ ਹੈ ਵੀ ਇਹ ਜਿਹੜੇ ਬੁੱਤ ਨੇ ਜੀ ਗੁਰੂ ਰਾਮਦਾਸ ਦੀ ਧਰਤੀ ਦੇ ਰਸਤੇ ਦੇ ਵਿੱਚ ਲੱਗੇ ਨੇ ਜੀ। ਉਹ ਬਹੁਤ ਜਿਹੜਾ ਦੂਰ ਤੱਕ ਸੰਦੇਸ਼ ਜਾਂਦਾ, ਬਹੁਤ ਮਾੜਾ ਜਾਂਦਾ ਜੀ। ਉਹਨਾਂ ਨੇ ਮੀਟਕਾਂ ਕਰਕੇ ਪ੍ਰੋਗਰਾਮ ਬਣਾਇਆ, ਪਹਿਲਾਂ ਬੜੇ ਉਹਨਾਂ ਨੇ ਮਨੋਰੰਜਨ ਵਗੈਰਾ ਦਿੱਤੇ ਨੇ, ਕਿਸੇ ਨੇ ਕੋਈ ਸੁਣਾਈ ਨਹੀਂ ਕੀਤੀ ਜੀ। ਉਹਨਾਂ ਨੌਜਵਾਨਾਂ ਨੇ, ਸਿੰਘਾਂ ਨੇ ਮੀਟਿੰਗ ਕਰਕੇ ਪਰਾਲਾ ਬਣਾਇਆ ਅਤੇ ਰਾਤ ਨੂੰ ਜਿਹੜਾ ਉਹਨਾਂ ਨੇ ਭੰਨਤੋੜ ਕਰਨ ਦਾ ਯਤਨ ਕੀਤਾ, ਅਤੇ ਇਸ ਤਰ੍ਹਾਂ ਕਾਰਨ ਇਹ ਗੱਲ ਹੋਈ ਵੀ ਕਿਸੇ ਦੇ ਪੁਲਿਸ ਦੇ ਭੰਨਤੋੜ ਕੀਤੀ, ਜਿਹੜੀ ਆਪਣੇ ਉਹਨਾਂ ਨਚਾਰਾਂ ਦੀ ਕੀਤੀ ਆ, ਬੁੱਤਾਂ ਦੀ ਕੀਤੀ। ਕੀ ਸੋਚਿਆ, ਕਿਉਂ ਕੀਤੀ? ਕਾਰਨ ਇਹ ਆ ਵੀ ਕੀਤੀ ਆ ਵੀ ਜਦੋਂ ਰਸਤੇ 'ਤੇ ਲੋਕ ਵਿਦੇਸ਼ਾਂ ਤੋਂ ਆਉਂਦੇ ਨੇ ਜਾਂ ਯਾਤਰੂ ਆਉਂਦੇ ਨੇ, ਉਹ ਜਦੋਂ ਸੈਲਫੀਆਂ ਲੈਂਦੇ ਨੇ ਖਿੱਚ ਕੇ, ਬਹੁਤਿਆਂ ਨੂੰ ਪਤਾ ਹੀ ਨੀਗਾ, ਉਹ ਜਦੋਂ ਨਚਾਰਵੇਂ ਦੇ ਉੱਪਰ ਵੇਖਦੇ ਹਾਂ ਅਤੇ ਰਣਜੀਤ ਸਿੰਘ ਦੀ, ਮਹਾਰਾਜ ਰਣਜੀਤ ਸਿੰਘ ਦੀ ਤਸਵੀਰ ਬੁੱਤ ਲੱਗਾ ਹੈ, ਥੱਲੇ ਕੁਛ ਸਿੰਘਾਂ ਦੀਆਂ ਤਸਵੀਰਾਂ ਵੀ ਲੱਗੀਆਂ, ਅੱਗੇ ਉਹਨਾਂ ਦੇ ਜਾ ਕੇ ਭੰਗੜੇ ਵਾਲਿਆਂ ਦੀਆਂ ਤਸਵੀਰਾਂ ਲਾ ਦਿੱਤੀਆਂ, ਜਿਹੜੇ ਨਚਾਰ ਨੇ ਜਿਹੜੇ ਕਿ ਸਾਡੇ ਸਿੱਖ ਕੌਮ ਦੇ ਵਿੱਚ, ਇਹ ਬਿਲਕੁਲ ਇਹ ਚੀਜ਼ਾਂ ਨੂੰ ਗਲਤ ਕਿਹਾ ਜਾਂਦਾ, ਬਿਲਕੁਲ ਚੰਗਾ ਨਹੀਂ। ਅਤੇ ਜਦੋਂ ਬੱਚੇ ਸਾਡੇ ਪੁੱਛਦੇ ਨੇ, ਪਰਿਵਾਰ ਆਉਂਦੇ ਨੇ ਵੀ ਇਹ ਕਿਉਂ ਆ, ਅਤੇ ਉਹਨਾਂ ਨੂੰ ਆਪਾਂ ਕੀ ਕਹਿ ਸਕਾਂਗੇ ਵੀ ਇਹ ਕੌਣ ਲੋਕ ਨੇ ਭੰਗੜਾ ਪਾਉਣ ਡੇ ਆ? ਅੱਗੇ ਆਪਾਂ ਦਰਬਾਰ ਸਾਹਿਬ ਦੇ ਜਾਣ ਡੇ, ਗੁਰੂ ਰਾਮਦਾਸ ਦੇ ਸ਼ਰਧਾ ਪਿਆਰ ਦੇ ਨਾਲ ਅਸੀਂ ਆਉਂਦੇ ਹਾਂ, ਅਤੇ ਜਦੋਂ ਉੱਥੇ ਅੰਦਰ ਜਾਣੇ, ਆਉਂਦਿਆਂ ਹੀ ਅੰਦਰ ਜਾਣ ਦੀ ਕੋਸ਼ਿਸ਼ ਤੋਂ ਪਹਿਲਾਂ ਹੀ ਸਾਨੂੰ ਭੰਗੜੇ ਵਾਲੇ ਨਜ਼ਰ ਆ ਜਾਂਦੇ ਆ, ਉੱਥੇ ਸਾਡੀਆਂ ਜਿਹੜੀਆਂ ਆਸਾਂ ਮੁਰਾਦਾਂ, ਲੋਕਾਂ ਦੀਆਂ ਭਾਵਨਾ, ਉੱਥੇ ਹੀ ਬਹੁਤਿਆਂ ਨੂੰ ਪਤਾ ਲੱਗ ਜਾਂਦਾ ਵੀ ਅੰਦਰ ਵੀ ਪਤਾ ਨਹੀਂ ਵੀ ਇਹੋ ਕੁਛ ਹੋਣਾ। ਬੱਚੇ ਕੀ ਚਾਹੁੰਦੇ ਕਿ ਉੱਥੇ ਬੁੱਤਾਂ ਦਾ ਕੁਛ ਹੋਰ ਲੱਗਣਾ ਚਾਹੀਦਾ? ਬੱਚੇ ਇਹ ਗੱਲ ਚਾਹੁੰਦੇ ਆ, ਅਸੀਂ ਵੀ ਇਹ ਗੱਲ ਚਾਹੁੰਦੇ ਹਾਂ ਵੀ ਉੱਥੇ ਜਿਹੜੇ ਬੁੱਤ ਹਟਾਏ ਜਾਣ, ਜਿਹੜੇ ਭੰਗੜੇ ਵਾਲਿਆਂ ਦੇ ਬੁੱਤ ਲੱਗੇ ਆ ਉਹਨਾਂ ਨੂੰ ਹਟਾ ਕੇ ਉੱਥੇ ਕੋਈ ਸਿੰਘਾਂ ਸ਼ਹੀਦਾਂ ਦੀਆਂ ਤਸਵੀਰਾਂ ਲਾਈਆਂ ਜਾਣ, ਉਹਨਾਂ ਦੇ ਬੁੱਤ ਲਾਏ ਜਾਣ, ਜਿਹੜੇ ਕਿ ਅਸੀਂ ਆਪਣੇ ਆਉਣ ਵਾਲੀ ਪੀੜ੍ਹੀ ਨੂੰ, ਨੌਜਵਾਨਾਂ ਬੱਚਿਆਂ ਨੂੰ ਕੋਈ ਦੱਸ ਸਕੀਏ ਵੀ ਇਹ ਜਿਹੜੇ ਬੁੱਤ ਨੇ ਇਹ ਸਾਡੇ ਫਲਾਣੇ ਸਿੰਘ ਸ਼ਹੀਦ ਦੇ ਆ, ਫਲਾਣੇ ਸਿੰਘਾਂ ਨੇ ਇਹ ਕੁਰਬਾਨੀ ਕੀਤੀ ਆ, ਬੰਦਾ ਬਹਾਦਰ ਜੀ ਨੇ ਕੁਰਬਾਨੀ ਕੀਤੀ ਆ। ਪਰ ਕਾਰਨ ਇਸ ਤਰ੍ਹਾਂ ਵੀ ਇੱਥੇ ਕੀ ਉਹਨਾਂ ਨੂੰ ਦੱਸਾਂਗੇ ਵੀ ਇਹ ਭੰਗੜਾ ਕਾਹਦੇ ਵਾਸਤੇ ਪਾਉਂਦੇ ਆ? ਇਹ ਕੰਜਰਾਂ ਦਾ ਕੰਮ ਆ, ਨਚਾਰਾਂ ਦਾ, ਕੰਜਰਾਂ ਦਾ ਕੰਮ ਆ ਜੀ। ਇਹ ਸਾਡੇ ਪੁਰਾਣੇ ਸਮਿਆਂ ਤੋਂ ਮੱਸਾ ਰੰਘੜ ਨੇ ਜਦੋਂ ਇਹ ਦਰਬਾਰ ਸਾਹਿਬ ਦੇ ਵਿੱਚ ਨਚਾਈ, ਬੇਅਦਬੀ ਕੀਤੀ ਅਤੇ ਇੱਥੇ ਕੰਜਰੀ ਨਚਾਈ ਸੀ, ਅਤੇ ਸਾਡੇ ਸਿੰਘਾਂ ਨੇ ਉਦੋਂ ਵੀ ਇਹਦੇ ਇਹੋ ਜਿਹੇ ਸਿੰਘਾਂ ਨੇ, ਜ਼ਮੀਰ ਜਾਗ ਵਾਲੇ ਸਿੰਘਾਂ ਨੇ ਸਟੈਪ ਚੁੱਕਿਆ ਅਤੇ ਉਹਦਾ ਸਿਰ ਕਤਲ ਕਰਕੇ ਅਤੇ ਲੈ ਗਏ। ਅੱਜ ਉਹ ਸਿਸਟਮ ਹੋਣ ਡਿਆ, ਜੇ ਅੱਜ ਇਹਨੂੰ ਨਾ ਰੋਕਿਆ ਗਿਆ ਤਾਂ ਇਹ ਹੋ ਸਕਦਾ ਗਾਂਹ ਦਰਵਾਜ਼ੇ ਤੱਕ ਵੀ ਵਧਣ ਦਾ ਯਤਨ ਕਰਨ। ਪਰ ਅੱਜ ਅਸੀਂ ਇਹ ਜਥੇਬੰਦੀਆਂ ਨੇ ਜਿਨ੍ਹਾਂ ਇਹ ਸਿੰਘਾਂ ਦਾ ਸਾਥ ਦਿੱਤਾ, ਹਮਾਇਤ ਕੀਤੀ ਆ, ਉਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਵੀ ਕਰਦੇ ਹਾਂ ਅਤੇ ਉਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਵੱਧ ਤੋਂ ਵੱਧ ਯਤਨ ਕਰਕੇ ਇਹਨਾਂ ਬੱਚਿਆਂ ਦੇ, ਜਿਹੜਾ ਕਿ ਗੁਰਮੀਤ ਸਿੰਘ SHO ਆ ਕੁਤਵਾਲੀ ਥਾਣੇ ਵਾਲਾ, ਇਹ ਗੱਲ ਕਰਨੀ ਤੁਹਾਡੇ ਨਾਲ ਵੀ ਬੱਚੇ ਤੁਹਾਡੇ, ਜੇ ਕਿ ਵੇਖਿਆ ਗਿਆ ਵੀਡੀਓ ਵਾਇਰਲ ਹੋਈਆਂ ਆ, ਉਹਨਾਂ ਨੇ ਜਦੋਂ ਇਹ ਤੋੜਿਆ ਆਪਣਾ ਬੁੱਤ ਤੋੜ ਰਹੇ ਸੀ, ਉਹਨਾਂ ਨੇ ਤੋੜਨ ਤੋਂ ਬਾਅਦ ਉੱਥੇ ਖਲੋ ਗਏ ਆ, ਪੁਲਿਸ ਆਈ ਆ, ਉਹਨਾਂ ਨੇ ਪੁਲਿਸ ਦੇ ਸਾਹਮਣੇ ਆਪ ਰੁਕ ਗਏ ਆ, ਬਹੁਤ ਜ਼ਿਆਦਾ ਵੀਡੀਓ ਅਸੀਂ ਸਾਰੇ ਵੇਖ ਰਹੇ ਹਾਂ। ਕੀ ਉਹਨਾਂ ਤੋਂ ਬਾਅਦ ਬੱਚਿਆਂ ਨੂੰ ਕੋਈ ਪੁਲਿਸ ਨੇ ਤੰਗ ਤੁੰਗ ਤਾਂ ਨਹੀਂ ਕੀਤਾ? ਨਹੀਂ ਜੀ, ਕੀਤਾ
ਜਦੋਂ ਉਹਨਾਂ ਬੱਚਿਆਂ ਨੇ ਉੱਥੇ ਹੀ ਗ੍ਰਿਫਤਾਰੀ ਦੇ ਦਿੱਤੀ ਆ, ਪੁਲਿਸ ਦੇ ਨਾਲ ਗਏ ਨੇ ਬੱਸ ਦੇ ਵਿੱਚ ਬਹਿ ਕੇ, ਕੈਮਰੇ ਲੱਗੇ ਨੇ, ਉਹ ਵੀਡੀਓ ਵੇਖਣ ਚੈੱਕ ਕਰਨ, ਕਿਸੇ ਦੇ ਕੋਈ ਪੁਲਿਸ ਦੇ ਗਲਵ ਨਹੀਂ ਪਏ, ਕਿਸੇ ਨੂੰ ਕੋਈ ਫੱਟਣ ਨਹੀਂ ਕੀਤਾ, ਆਪ ਗਏ ਨੇ। ਜਦੋਂ ਇਹਨਾਂ ਨੂੰ ਕੁਤਵਾਲੀ ਥਾਣੇ ਖੜਿਆ, ਇਹ ਗੁਰਬੀਰ ਸਿੰਘ SHO ਆ ਜਿਹੜਾ, ਅਸੀਂ ਬੱਚਿਆਂ ਦੀ ਮੁਲਾਕਾਤ ਤੋਂ ਪਤਾ ਲੱਗਾ, ਸਿੰਘਾਂ ਦੀ ਮੁਲਾਕਾਤ ਤੋਂ ਪਤਾ ਲੱਗਾ ਵੀ ਜਦੋਂ ਇਹਨਾਂ ਨੂੰ ਅੰਦਰ ਲੈ ਗਏ ਨੇ, ਖਿੱਚ ਖਿੱਚ ਕੇ ਇਹਨਾਂ ਸਿੰਘਾਂ ਦੀਆਂ ਦਸਤਾਰਾਂ ਲਾਈਆਂ, ਪੈਰਾਂ 'ਚ ਰੋਲੀਆਂ, ਇਹਦੇ ਕੇਸਾਂ ਦੀ ਬੇਅਦਬੀ ਕੀਤੀ ਆ, ਕਕਾਰਾਂ ਦੀ ਬੇਅਦਬੀ ਕੀਤੀ ਹੈ। ਦਸਤਾਰਾਂ ਪੁਲਿਸ ਨੇ ਲਾਈਆਂ ਜਾਂ ਕਿਸੇ ਖਾਸ? ਇਹ ਪੁਲਿਸ ਨੇ ਲਾਈਆਂ, ਗੁਰਮੀਤ ਸਿੰਘ SHO ਨੇ ਲਾਈਆਂ। ਗੁਰਮੀਤ ਸਿੰਘ SHO ਨੇ ਦਸਤਾਰਾਂ ਸਾਰਿਆਂ ਦੀਆਂ ਖਿੱਚ ਖਿੱਚ ਕੇ ਲਾਈਆਂ ਆ। ਔਰ ਕੋਈ ਕੁੱਟਮਾਰ ਵੀ ਕੀਤੀ? ਕੁੱਟਮਾਰ ਕੀਤੀ ਆ, ਨੰਗਿਆਂ ਕਰ ਕਰਕੇ ਕੁੱਟਮਾਰ ਕੀਤੀ ਆ ਇਹਨਾਂ ਸਿੰਘਾਂ ਨੂੰ, ਇਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਆ। ਅਸੀਂ ਇਹ ਮੰਗ ਵੀ ਕਰਦੇ ਹਾਂ, ਸਰਕਾਰ ਕੋਲ ਵੀ ਮੰਗ ਕਰਦੇ ਹਾਂ ਵੀ ਇਹ ਪ੍ਰਸ਼ਾਸਨ ਵਾਲਿਆਂ ਦੀ ਅਸੀਂ ਹਾਈਕੋਰਟ ਜਾ ਕੇ ਇਹਨਾਂ ਦੇ ਅਪੀਲ ਕਰਾਂਗੇ, ਇਹਨਾਂ ਦੇ ਉੱਤੇ ਰਿਟ ਪਾਵਾਂਗੇ ਅਤੇ ਇਹਨਾਂ ਦੇ ਪਰਚਾ ਦਰਜ ਕਰਾਵਾਂਗੇ ਸਿੰਘਾਂ ਦੇ। ਅਤੇ ਇਹ ਜਿਹੜੇ ਪਰਚੇ ਕੀਤੇ ਗਏ ਨੇ 307, ਵੇਖੋ ਬਹੁਤ ਹੀ ਜਿਹੜੇ ਨਚਾਰਾਂ ਦੇ ਲੱਗੇ, ਉਹਨਾਂ ਦੇ ਵਿੱਚ ਕੋਈ ਜਾਨ ਆ ਜੀ? ਪੱਥਰ ਦੇ ਇੱਕ ਮੂਰਤੀਆਂ ਉੱਥੇ ਲੱਗੀਆਂ ਵਾ, ਅਤੇ ਉਹਨਾਂ ਨੂੰ ਜਿਹੜਾ ਕਿ ਸਾਡੇ ਸਿੱਖ ਧਰਮ ਦੇ ਵਿੱਚ ਕਿਸੇ ਵੀ ਧਰਮ ਦੇ ਵਿੱਚ ਬੁੱਤ ਪ੍ਰਸਤੀ ਨਹੀਂ ਕਰਨ ਦਾ ਆਰਡਰ ਹੈਗਾ। ਆਪਾਂ ਕਰੀ ਜਾਈਏ ਸੋ ਕਰੀ ਜਾਣ, ਕੋਈ ਇਨਸਾਨ ਤੇ ਉਹਨਾਂ ਦੀ ਆਪਣੀ ਮਰਜ਼ੀ ਹੈ, ਪਰ ਇਹ ਸਿੱਖ ਧਰਮ ਦੇ ਵਿੱਚ ਬੁੱਤ ਪ੍ਰਸਤੀ ਕਰਨੀ ਬਿਲਕੁਲ ਮਨਾ ਮਨਾ। ਇਸ ਕਰਕੇ ਵੀ ਉਹਨਾਂ ਬੁੱਤਾਂ ਦੇ ਵਿੱਚ ਜਾਨ ਨਹੀਂ, ਜਿਨ੍ਹਾਂ ਦੇ ਉੱਤੇ ਉਹਨਾਂ ਵਿਧਾਨ ਫੇਰਿਆ, ਥੋੜੇ ਮਾਰੇ ਨੇ, ਉਹਨਾਂ 'ਚ ਕੋਈ ਜਾਨ ਨਹੀਂ, ਜਾਂ ਕਿਸੇ ਦਾ ਕਤਲ ਨਹੀਂ ਕੀਤਾ, ਜਿਹੜੀ ਕਿ ਇਹਨਾਂ ਧਾਰਾ ਲਾ ਦਿੱਤੀ ਆ, 307 ਧਾਰਾ ਲਾ ਦਿੱਤੀ ਆ, ਕਾਨੂੰਨ ਦੀ ਬਿਲਕੁਲ ਉਲੰਘਣਾ ਕੀਤੀ ਆ ਇਹ ਪ੍ਰਸ਼ਾਸਨ ਨੇ। ਪ੍ਰਸ਼ਾਸਨ ਨੇ ਬਹੁਤ ਗਲਤ ਕੰਮ ਕੀਤਾ। ਅਸੀਂ ਇਹੋ ਹੀ ਮੰਗ ਕਰਦੇ ਹਾਂ ਵੀ ਇਹ ਜਿਹੜਾ ਪਰਚਾ ਦਰਜ ਕੀਤਾ ਗਿਆ ਸਿੰਘਾਂ 'ਤੇ, ਇਹ ਖਾਰਜ ਕੀਤਾ ਜਾਵੇ, ਇਹਨਾਂ ਦੋਸ਼ੀਆਂ ਨੂੰ ਸਜ਼ਾਵਾਂ ਦਿੱਤੀਆਂ ਜਾਣ। ਇਹ ਜਿਹੜੇ ਬਲਕਿ ਇਹਨਾਂ ਨੇ ਪੁਲਿਸ ਵਾਲਿਆਂ ਨੇ ਸਾਡੇ ਸਿੰਘਾਂ ਦੇ ਉੱਤੇ ਸਦਸਤ ਕੀਤਾ, ਇਹਨਾਂ ਦੇ ਉੱਤੇ ਕਾਰਵਾਈ ਕਰਕੇ ਇਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣ, ਕੋਰਟ ਦੇ ਵਿੱਚ ਮੰਗ ਕਰਾਂਗੇ ਜਾ ਕੇ। ਅੱਜ ਬਾਬਾ ਹਰਨਾਮ ਸਿੰਘ ਧੁਮਾ ਨੇ ਵੀ ਸਹਿਮਤੀ ਪ੍ਰਗਟਾਈ ਹੈ ਕਿ ਜਿਹੜਾ ਇਹਨਾਂ ਜਿਹੜਾ ਸਿੰਘਾਂ ਨੇ ਕੰਮ ਕੀਤਾ ਇਹ ਠੀਕ ਸੀ, ਪਰ ਪੁਲਿਸ ਦਾ ਵਤੀਰਾ ਮਾੜਾ ਰਿਹਾ, ਉਹਨਾਂ ਨੂੰ ਛੱਡਣਾ ਚਾਹੀਦਾ ਆ। ਔਰ ਗਿਆਨੀ ਹਰਪ ਸਿੰਘ ਜੀ ਵੀ ਕਹਿਤਾ ਹੈ ਕਿ ਉਹਨਾਂ ਨੇ ਵੀ ਕਿਹਾ ਹੈ ਕਿ ਇਹ ਬਿਲਕੁਲ ਗਲਤ ਗੱਲ ਹੋਈ ਆ, ਇਹਨਾਂ ਦੇ ਇਹ ਕੇਸ ਇਹਨਾਂ ਦੇ ਵਾਪਸ ਲਏ ਜਾਣੇ ਚਾਹੀਦੇ ਆ। ਤੁਸੀਂ ਕੀ ਕਹਿਣਾ ਚਾਹੁੰਦੇ ਪ੍ਰਸ਼ਾਸਨ ਨੂੰ ਅਤੇ ਲੋਕਾਂ ਨੂੰ, ਸਿੱਖ ਸੰਗਤ ਨੂੰ? ਅਸੀਂ ਸਿੱਖ ਸੰਗਤ ਨੂੰ ਇਹੋ ਹੀ ਬੇਨਤੀ ਕਰਦੇ ਹਾਂ, ਹੱਥ ਜੋੜ ਕੇ ਅਪੀਲ ਕਰਦੇ ਹਾਂ ਵੀ ਜਿਸ ਤਰ੍ਹਾਂ ਸਾਡੇ ਟਕਸਾਲ ਤੋਂ, ਦਮਦਮੀ ਟਕਸਾਲ ਤੋਂ ਬਾਬਾ ਧੁੰਮਾ ਜੀ, ਉਹਨਾਂ ਦਾ ਵੀ ਬਿਆਨ ਆਇਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਸਿੰਘ ਸਾਹਿਬ ਜੋ ਗਿਆਨੀ ਹਰਪ੍ਰੀਤ ਸਿੰਘ ਜੀ, ਉਹਨਾਂ ਦਾ ਵੀ ਬਹੁਤ ਬਹੁਤ ਧੰਨ। ਜਿਹੜੀਆਂ ਹੋਰ ਜਥੇਬੰਦੀਆਂ, ਭਾਈ ਅਮਰੀਕ ਸਿੰਘ ਜੀ, ਭਾਈ ਬਲਬੀਰ ਸਿੰਘ ਜੀ, ਹੋਰ ਸਿਰ ਲੱਥ ਜਥੇ, ਜਿੰਨੇ ਵੀ ਵਿਦੇਸ਼ਾਂ ਤੋਂ ਬਾਹਰ ਦੇ ਦੂਰੋਂ ਤੋਂ ਸੰਗਤਾਂ ਆਈਆਂ ਨੇ, ਜਿਹਨਾਂ ਸਪੋਰਟ ਕੀਤੀ ਆ ਇਹਨਾਂ ਸਿੰਘਾਂ ਦੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਅਤੇ ਇੱਕ ਬੇਨਤੀ ਸਾਰਿਆਂ ਨੂੰ ਕਰਦੇ ਹਾਂ, ਇਹ ਕੰਮ ਢਿੱਲਾ ਨਾ ਸਿੰਘੋ ਪੈਣ ਦਿਓ, ਇਹ ਬੁੱਤ ਜਿੰਨਾ ਚਿਰ ਉੱਥੋਂ ਪੁੱਟੇ ਨਾ ਗਏ ਇਹ ਉਹਨਾਂ ਚਿਰ ਇਹਨਾਂ ਦਾ ਖਹਿੜਾ ਨਹੀਂ ਜੇ ਛੱਡਣਾ, ਪੁੱਟ ਕੇ ਹੀ ਛੱਡਣਾ। ਅਗਰ ਇਹ ਨਾ ਪਟਾਏ ਗਏ ਤਾਂ ਅਸੀਂ ਕੋਸ਼ਿਸ਼ ਵੀ ਕਰਾਂਗੇ, ਹੋ ਸਕਿਆ ਵੀ ਜਿੱਦਾਂ ਦਾ ਯਤਨ ਸਾਨੂੰ ਕਰਨਾ ਪਿਆ ਸਿੰਘਾਂ ਨਾਲ ਸਲਾਹ ਕਰਕੇ, ਉਦਾਂ ਦਾ ਕਰਕੇ ਇਹਨਾਂ ਨੂੰ ਪੁੱਟ ਕੇ ਹੀ ਲੈ ਜਾਵਾਂਗੇ। ਮੇਰੇ ਨਾਲ ਉਹਨਾਂ ਦੇ ਕਾਕੇ ਦੇ ਮਾਤਾ ਜੀ ਵੀ ਖੜ੍ਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਭੈਣ ਜੀ ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣ ਜੀ ਕੀ ਮਹਿਸੂਸ ਕੀਤਾ ਕਿ ਬੱਚੇ ਨੇ ਜਿਹੜਾ ਇਹ ਕੰਮ ਕੀਤਾ, ਤੁਹਾਨੂੰ ਕੀ ਲੱਗਦਾ? ਬੱਚੇ ਨੇ ਚੜ੍ਹਦੀ ਕਲਾ ਦਾ ਕੰਮ ਕੀਤਾ ਜੀ। ਜੀ ਹਾਂਜੀ, ਚਲੋ ਮੈਂ ਮਾਵਾਂ ਨੂੰ ਹੁੰਦਾ ਆ ਕਿ ਪੁੱਤਾਂ ਬਾਰੇ, ਮੈਂ ਕਿਹਾ ਤੁਹਾਨੂੰ ਕੋਈ ਇਸ ਤਰ੍ਹਾਂ ਮਹਿਸੂਸ ਹੋਇਆ? ਨਹੀਂ ਜੀ, ਉਹਨਾਂ ਜੋ ਕੁਝ ਕੀਤਾ ਠੀਕ ਕੀਤਾ, ਚੜ੍ਹਦੀ ਕਲਾ। ਹਾਂਜੀ, ਸੱਚੇ ਪਾਤਸ਼ਾਹ। ਤੁਹਾਨੂੰ ਕੋਈ ਪ੍ਰਸ਼ਾਸਨ ਦੇ ਵੀ ਗਿਲਾ ਹੈ ਕਿ ਨਹੀਂ? ਹਾਂਜੀ, ਉਹਨਾਂ ਨੇ ਕੁੱਟਿਆ ਜਿਹੜਾ, ਇਹ ਤੇ ਹੈ ਸਾਨੂੰ ਜਿਹੜੀਆਂ ਦਸਤਾਰਾਂ ਲਾਈਆਂ, ਖਿੱਚ ਖਿੱਚ ਕੇ ਬੱਚੇ ਨੇ ਹੁਣ ਦੱਸਿਆ ਮੁਲਾਕਾਤ ਕਰਕੇ ਆਏ ਆ ਜੀ। ਹਾਂਜੀ, ਬਾਕੀ ਸਿੱਖ ਸੰਗਤਾਂ ਨੂੰ ਬੇਨਤੀ ਵੀ ਮੇਰਾ ਇੱਕ ਬੱਚਾ ਨਹੀਂ, ਮੇਰਾ ਦਹੇਜ ਜਿਹੜੇ ਅੰਦਰ ਆ, ਅਤੇ ਤੁਸੀਂ ਵੀ ਸਾਥ ਦਿਓ ਬੀਬੀ ਕੋ, ਭੈਣੋ ਵੀਰੋ, ਜਿੱਥੇ ਵੀ ਸਿੱਖ ਸੰਗਤਾਂ ਰਹਿੰਦੀਆਂ ਵਾ, ਉਹਨਾਂ ਨੂੰ ਬੇਨਤੀ ਹੱਥ ਜੋੜ ਕੇ। ਸੋ ਤੁਸੀਂ ਵੇਖਿਆ ਆ ਕਿ ਮਾਪਿਆਂ ਦਾ ਕਹਿਣਾ ਕਿ ਬੱਚਿਆਂ ਨੇ ਜੋ ਵੀ ਕੀਤਾ ਆ, ਧਰਮ ਦੇ
ਹਿਸਾਬ ਨਾਲ ਸਭ ਕੁਝ ਸਹੀ ਕੀਤਾ ਆ। ਉਹਨਾਂ ਸਿੱਖ ਸੰਗਤ ਨੂੰ ਅਪੀਲ ਕੀਤੀ ਆ ਕਿ ਉਹਨਾਂ ਨੂੰ ਵੱਧ ਤੋਂ ਵੱਧ ਸਾਡਾ ਸਾਥ ਦੇਣਾ ਚਾਹੀਦਾ ਆ। ਅਗਰ ਜੇ ਗਲਤੀ ਉਹਨਾਂ ਨੇ ਇੱਕ ਦੋਸ਼ ਲਾਇਆ ਅਤੇ ਪੁਲਿਸ ਨੇ ਕਿਹਾ ਆ ਕਿ ਪੁਲਿਸ ਨੇ ਪ੍ਰਸ਼ਾਸਨ ਨੇ ਉਹਨਾਂ ਨਾਲ ਕੁੱਟਮਾਰੀ ਕੀਤੀ ਆ, ਉਹ ਗਲਤ ਕੀਤੀ ਆ, ਬੱਚੇ ਜਿਹੜੇ ਆ ਉਹ ਉੱਥੇ ਆ ਪੇਸ਼ ਹੋਏ ਆ, ਪੁਲਿਸ ਦੇ ਅੱਗੇ ਖੜ ਕੇ ਉਹਨਾਂ ਕਿਹਾ ਸਾਨੂੰ ਫੜ ਲਓ ਤੁਸੀਂ, ਪਰ ਜਿਹੜਾ ਉਹਨਾਂ ਨੂੰ ਕੁੱਟਿਆ ਮਾਰਿਆ ਇਹ ਬਿਲਕੁਲ ਗਲਤ ਆ, ਪੁਲਿਸ ਦੇ ਬਰਖਿਲਾਫ਼ ਕਾਰਵਾਈ ਹੋਣੀ ਚਾਹੀਦੀ ਆ। ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੀ ਉਹਨਾਂ ਨੇ ਧਾਰਾ ਭੰਨ ਤੋੜ ਦੀ ਨਹੀਂ ਲਾਈ, ਨਾ ਧਾਰਾ ਜਿਹੜੀ ਆ 307 ਰਾਦਾ ਕਤਲ ਹੁੰਦਾ ਇਹ ਬਿਨਾਂ ਵਜ੍ਹਾ ਲਗਾਈ ਗਈ ਆ, ਅਤੇ ਪੁਲਿਸ ਪ੍ਰਸ਼ਾਸਨ ਦੀ ਜਿਹੜੀ ਆ ਇਨਕੁਆਇਰੀ ਹੋਣੀ ਚਾਹੀਦੀ ਆ ਕਿ ਇਹ ਕਿਹਨਾਂ ਨੇ ਦਬਾਅ ਪਾ ਕੇ ਗਲਤ ਕੰਮ ਕਰਾਇਆ ਆ। ਮੈਂ ਵਜ਼ੀਰ ਸਿੰਘ, ਕੈਮਰਾਮੈਨ ਹਰਿੰਦਰ ਵਿਰਕਾ ਦੇ ਨਾਲ ਆਵਾਜ਼ੇ ਕੌਮ ਟੀਵੀ। ਮੇਰੇ ਨਾਲ ਜੋ ਸਿੰਘ ਖੜ੍ਹੇ ਨੇ ਉਹਨਾਂ ਦੇ ਵਿੱਚ ਨਿਹੰਗ ਜਥੇਬੰਦੀ ਦੇ ਮੁਖੀ ਵੀ ਨੇ, ਉਹ ਆਪਣਾ ਵੇਰਵਾ ਦੇਣਗੇ ਔਰ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਔਰ ਮੇਰੇ ਨਾਲ ਜੋ ਬੱਚਿਆਂ ਦੇ ਜੋ ਪਿਤਾ ਵੀ ਖੜ੍ਹੇ ਨੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਕੇ ਵੇਖਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਿਹੰਗ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੇਸ਼ ਵਿਦੇਸ਼ ਵਸਦੀਆਂ ਗੁਰਸਿੱਖ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੋ ਸਾਹਿਬ ਸ੍ਰੀ ਗੁਰੂ ਰਾਮਦਾਸ ਜੀ ਗੁਰਦੁਆਰਾ ਅੰਮ੍ਰਿਤਸਰ ਗੋਲਡਨ ਟੈਂਪਲ, ਉਹ ਦਰਬਾਰ ਸਾਹਿਬ ਦੀਆਂ ਜਿਹੜੀਆਂ ਬੇਅਦਬੀਆਂ ਵਾਲੀਆਂ ਫੋਟੋਆਂ ਲੱਗੀਆਂ ਹੋਈਆਂ ਚੌਂਕਾਂ ਦੇ ਵਿੱਚ, ਸਾਡੇ ਨੌਜਵਾਨਾਂ ਨੇ ਗੁਰਸਿੱਖਾਂ ਨੇ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਅਤੇ ਉਹਨਾਂ ਦੇ ਨਾਲ ਪ੍ਰਸ਼ਾਸਨ ਨੇ ਜੋ ਤਖਸ ਕੀਤਾ ਵਾ ਇਹ ਬਹੁਤ ਨਿੰਦਾਯੋਗ ਆ। ਸਾਰੀਆਂ ਜਥੇਬੰਦੀਆਂ ਨੂੰ ਇਹ ਸੰਯੋਗ ਦੇਣਾ ਚਾਹੀਦਾ ਵਾ ਵੀ ਇਹ ਜਿਹੜੀਆਂ ਬੁੱਤ ਨੇ ਇੱਥੋਂ ਹਟਣ। ਮੈਂ ਕੁਲਵੰਤ ਸਿੰਘ, ਪੰਥ ਅਕਾਲੀ ਦਸਮੇਸ਼ ਤਰਨਾ ਦਲ ਬਟਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੱਚਿਆਂ ਦੇ ਵਿੱਚੋਂ ਇੱਕ ਬੱਚੇ ਦੇ ਪਿਤਾ ਜੀ ਸਾਡੇ ਨਾਲ ਬੈਠੇ ਖੜ੍ਹੇ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਾਂਜੀ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ? ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰਸੇਵਕ ਸਿੰਘ ਸਾਡਾ ਬੇਟਾ ਆ ਜੀ, ਜਿਹੜਾ ਕਿ BA ਦੇ ਵਿੱਚ ਯੂਨੀਵਰਸਿਟੀ ਗੁਰੂ ਨਾਨਕ ਯੂਨੀਵਰਸਿਟੀ ਦਾ ਵਿਦਿਆਰਥੀ ਹੈ। ਅੱਛਾ, ਮੈਂ ਮਾੜਾ ਜਿਹਾ ਤੁਹਾਨੂੰ ਟੋਕਦਾ, ਮੈਂ ਸੁਣਿਆ ਵੀ ਹੈ ਕਿ ਬੱਚਾ ਪਹਿਲਾਂ ਵੀ ਪੜ੍ਹਾਈ ਦੇ ਵਿੱਚ ਬਹੁਤ ਫਸਟ ਆਉਂਦਾ ਰਿਹਾ ਆ ਔਰ ਬਹੁਤ ਇੰਟੈਲੀਜੈਂਟ ਹੈ, ਮੈਂ ਸੁਣਿਆ ਬੱਚਾ ਤੁਹਾਡਾ? ਹਾਂਜੀ, ਬਹੁਤ ਸਾਡਾ ਬੇਟਾ ਇੰਟੈਲੀਜੈਂਟ ਆ, ਫਸਟ ਆਉਂਦਾ ਰਿਹਾ, ਫਸਟ ਆਉਂਦਾ ਰਿਹਾ। ਹਾਂਜੀ ਹਾਂਜੀ, ਅਤੇ ਇਹ ਮਹਾਰਾਜ ਦੀ ਕਿਰਪਾ ਦੇ ਨਾਲ ਗੁਰੂ ਰਾਮਦਾਸ ਦੇ ਚਰਨਾਂ 'ਚ ਸੇਵਾ ਕਰਨ ਆਉਂਦਾ ਸੀ, ਅਤੇ ਇਹਨਾਂ ਨੂੰ ਜਦੋਂ ਇਸ ਗੱਲ ਦਾ ਪਤਾ ਲੱਗਾ ਵੀ ਇਹ ਬੁੱਤਾਂ ਦੀ ਵੀਡੀਓ ਬਣਦੀ ਆ, ਕੁਛ ਹੁੰਦਾ ਜਿਹੜਾ ਗਲਤ ਸੰਦੇਸ਼ ਜਾ ਰਿਹਾ ਦੁਨੀਆ ਦੇ ਵਿੱਚ ਜੀ, ਹਾਂਜੀ, ਇਹਦਾ ਕਰਕੇ ਇਹਨਾਂ ਨੇ ਮੀਟਿੰਗ ਕਰਕੇ ਅਤੇ ਇਹ ਕੰਮ ਕੀਤਾ ਸਿੰਘਾਂ ਨੇ। ਹਾਂਜੀ, ਜੋ ਵੀ ਕੀਤਾ ਬੜੀ ਚੜ੍ਹਦੀ ਕਲਾ ਨਾਲ ਕੀਤਾ, ਸਾਨੂੰ ਬਹੁਤ ਆਪਣੇ ਬੇਟੇ ਦੇ ਉੱਤੇ ਮਾਣ ਹੈ ਜੀ, ਸਾਨੂੰ ਇਹਨਾਂ ਦਸਾਂ ਸਿੰਘਾਂ ਦੇ ਉੱਤੇ ਮਾਣ ਹੈ ਜਿਨ੍ਹਾਂ ਨੇ ਇਹ ਹੱਲਾ ਮਾਰ ਕੇ ਇਹ ਮੋਰਚਾ ਫਤਿਹ ਕੀਤਾ ਜੀ। ਹਾਂਜੀ, ਅਸੀਂ ਇਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਵੀ ਕਰਦੇ ਹਾਂ ਅਤੇ ਸਿੱਖ ਸੰਗਤਾਂ ਅੱਗੇ ਬੇਨਤੀ ਵੀ ਕਰਦੇ ਹਾਂ ਕਿ ਇਹ ਜਿਹੜੇ ਬੁੱਤ ਜਿਹੜੇ ਨੇ ਇੱਥੋਂ ਹਟਾਏ ਜਾਣੇ ਚਾਹੀਦੇ ਨੇ ਅਤੇ ਇਹਨਾਂ ਬੱਚਿਆਂ ਦੇ ਉੱਤੇ ਜਿਹੜੇ ਪਰਚੇ ਹੋਏ ਸਿੰਘਾਂ ਦੇ ਉੱਤੇ ਇਹ ਖਾਰਜ ਕੀਤਾ ਜਾਣਾ ਚਾਹੀਦਾ ਅਤੇ ਜਿਹੜੇ ਤਸੱਜਦ ਕੀਤੇ ਨੇ ਪੈਰਾਂ ਦੇ ਵਿੱਚ ਸਿੰਘਾਂ ਦੀਆਂ ਦਸਤਾਰਾਂ ਰੋਲੀਆਂ ਨੇ SHO ਸਾਹਿਬ ਨੇ, ਕੋਤਵਾਲੀ ਵਾਲੇ ਨੇ ਜੀ। ਹਾਂਜੀ, ਅਤੇ ਇਹ ਸਾਨੂੰ ਬੇਟੇ ਨੇ ਦੱਸਿਆ ਵਾ, ਅਸੀਂ ਮੁਲਾਕਾਤ ਦੇ ਉੱਤੇ ਸਾਰਾ ਕੁਛ ਕਰਕੇ ਆਏ ਹਾਂ ਪਤਾ। ਹਾਂਜੀ, ਸਿੰਘਾਂ ਨੇ ਦੱਸਿਆ ਬਹੁਤ ਬੇਅਦਬੀ ਕੀਤੀ ਆ ਕਾਰਾਂ ਦੀ, ਫਿਰ ਨੰਗੇ ਕਰ ਕਰਕੇ ਸਿੰਘਾਂ ਨੂੰ ਕੁੱਟਿਆ, ਚੜੇ ਪਾੜੇ ਉਹਨਾਂ ਦੇ, ਅਤੇ ਇਹ ਬਹੁਤ ਗਲਤ ਕੀਤਾ ਹੈ ਜੀ। ਹਾਂਜੀ, ਜਦਕਿ ਇਹੋ ਜਿਹੀ ਕੋਈ ਗੱਲ ਹੈ ਹੀ ਨਹੀਂ, ਉਹਨਾਂ ਨੇ ਪ੍ਰੋਟੈਸਟ ਕੀਤਾ ਇਸ ਚੀਜ਼ ਨੂੰ ਕਿ ਅਸੀਂ ਇਹ ਬੁੱਤ ਨਹੀਂ ਰਹਿਣ ਦੇਣੇ ਜੀ, ਅਤੇ ਆਪਣੇ ਆਪ ਨੂੰ ਉਹਨਾਂ ਗ੍ਰਿਫਤਾਰੀਆਂ ਦਿੱਤੀਆਂ ਨੇ ਜੀ। ਹਾਂਜੀ, ਇਹ ਸਾਰੇ ਤੁਸੀਂ ਵੀਡੀਓ ਦੇ ਵਿੱਚ ਵੇਖ ਰਹੇ ਹੋ, ਇਹ ਜੋ ਕੁਝ ਕੀਤਾ ਗਿਆ ਬਹੁਤ ਗਲਤ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਧੱਕਾ ਕੀਤਾ ਗਿਆ ਉਹਨਾਂ ਬੱਚਿਆਂ 'ਤੇ, ਅਤੇ ਇਹਦੀ ਪੁਰਜ਼ੋਰ ਅਪੀਲ ਆ ਕਿ ਇਹ ਪਰਚਾ ਖਾਰਜ ਕੀਤਾ ਜਾਵੇ ਅਤੇ ਸਿੰਘਾਂ ਨੂੰ ਬਾਈ ਰਿਹਾ ਕੀਤਾ ਜਾਵੇ। ਬੱਚੇ ਪੜ੍ਹ ਰਹੇ ਨੇ, ਬੜੇ ਲਾਇਕ ਨੇ, ਅਤੇ ਇਹਨਾਂ ਦੇ ਇਸ ਚੀਜ਼ ਦਾ ਵੀ ਵੇਖਿਆ ਜਾਵੇ, ਧਿਆਨ ਦਿੱਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਤੁਸੀਂ ਵੇਖਿਆ ਹੈ ਕਿ ਬੱਚਿਆਂ ਦੇ ਮਾਂ ਬਾਪ ਕਹਿੰਦੇ ਕਿ ਸਾਡੇ ਬੱਚੇ ਜੇ ਕੋਈ ਕਹਿੰਦੇ ਇਸ ਤਰ੍ਹਾਂ ਨਹੀਂ ਗਏ, ਉਹਨਾਂ ਨੇ ਬਾਕਾਇਦਾ
ਪੜ੍ਹਾਈ ਦੇ ਵਿੱਚ ਮਾਰ ਕੇ ਮਾਰੇ ਨੇ ਔਰ ਪੜ੍ਹਾਈ ਦੇ ਵਿੱਚ ਅਵਲ ਨੰਬਰ 'ਤੇ ਆਉਂਦੇ ਸੀ, ਗੁਰੂ ਘਰ ਹਰ ਰੋਜ਼ ਆਉਂਦੇ ਸੀ, ਜਿਸ ਕਰਕੇ ਉਹਨਾਂ ਦੇ ਮਨ 'ਚ ਇਹ ਆਇਆ ਕਿਉਂਕਿ 1.5 ਸਾਲ 2 ਸਾਲ ਤੋਂ ਇਹ ਲਗਾਤਾਰ ਚਰਚੇ ਚੱਲ ਰਹੇ ਸੀ ਕਿ ਇਹ ਬੁੱਤ ਇੱਥੇ ਨਹੀਂ ਹੋਣੇ ਚਾਹੀਦੇ ਕਿਉਂਕਿ ਸਾਡੀ ਪਰੰਪਰਾ ਦੇ ਬਿਲਕੁਲ ਇਹ ਬਰਖਿਲਾਫ ਨੇ। ਸੋ ਬੱਚਿਆਂ ਦੇ ਮਨ 'ਚੋਂ ਗੱਲ ਆਈ ਆ ਅਤੇ ਜੇ ਉਹਨਾਂ ਨੇ ਇਹ ਕੰਮ ਕੀਤਾ ਆ ਅਤੇ ਜੇ ਉਹਨਾਂ ਨੂੰ ਜੋ ਬਣਦੀ ਧਾਰਾ ਸੀ ਉਹ ਭੰਨ ਤੋੜ ਦੀ ਕਾਰਵਾਈ ਨਹੀਂ ਕੀਤੀ ਗਈ ਲਾਈ ਗਈ ਉਹਨਾਂ ਧਾਰਾ, ਸਗੋਂ ਉਹਨਾਂ 307 ਧਾਰਾ ਲਾਈ ਗਈ ਆ। ਸੋ ਬੱਚਿਆਂ ਦੇ ਮਾਂ ਪਿਓ ਨੂੰ ਇਹ ਗਿਲਾ ਆ ਕਿ ਸਾਰੇ ਪ੍ਰਸ਼ਾਸਨ ਵੱਲ ਵੀ ਅਤੇ ਸਿੱਖ ਸੰਗਤ ਨੂੰ ਉਹਨਾਂ ਦੀ ਅਪੀਲ ਆ ਕਿ ਇਹਦੇ ਵਿੱਚ ਆ ਕੇ ਬੱਚਿਆਂ ਦੇ ਜਿਹੜੇ ਉਹ ਪਰਚੇ ਉਹ ਖਾਰਜ ਹੋਣੇ ਚਾਹੀਦੇ ਆ ਅਤੇ ਇਨਸਾਫ ਹੋਣਾ ਚਾਹੀਦਾ ਆ।